बस तुसी चैनल सब्सक्राइब करो, चैनल सब्सक्राइब कर रहे हो तो इधर खूबसूरत वीडियोस पाउणियां साडा काम आ। सिदक कलैक्शन आ जी, तो सिदक कलैक्शन नाम बहुत वधिया आ, चौड़े बाजार की पिंक प्लाजा मार्केट आ जी। सिदक कलैक्शन तो जरूर आओ तुसी, इधर जो खूबसूरत जैकटा बच्चे दियां होर भी बड़ा कुछ लै चलदे तुहानू अंदर, भाई नाल गल कराने तुहाडी वी की इत्थे तो इन्हां ने खजाना लुको के रखिया है ना, तो एवं थोड़ी हर कोई बंदा चौड़े बाजार सिदक कलैक्शन में जाना जी, की आखिर उत्थे पिया आ, तो असीं भी देखिए जाके। कुछ तोहफे दिखाओ जी, वैसे तो सारे तोहफे ने तुहाडे कोल, कुछ खास चीजा दिखाओ जिहड़ियां पईआं ने। हलो भाजी, विंग चेटर प्याज दे विच तुहानू 800 900 हज़ार रुपए का मिलेगा, साडे कोल 500 रुपए दे विच मिलेगा जी। 500 रुपए का विंग चेटर भाजी, कलर डिजाइनिंग कर दूंगा, 8 तों 9 डिजाइन है जी, कलर मिल जाएंगे भाजी 7-8 सारे विच। तो वीडियो के थले इन्हां दा नंबर भी देवांगे। सिदक कलैक्शन आ जी चौड़े बाजार दी इक पिंक प्लाजा मार्केट विच भाई उहनां दा, आ लेडीज साड़ी का ना प्योर दे विच है भाई। अच्छा जी, प्योर दे विच गोटी है जी, 400 रुपए दी गोटी दस रुपए जी, सिर्फ 400 रुपए दी गोटी। अंदर जी कलर मिलेंगे भाई 12 तों 13 डिजाइन मिलेंगे, 8 तों 10 जी, सिर्फ 400 रुपए दी गोटी। तो जैकेट है जी अपने कोल, जैकेट बढ़िया बढ़िया, लो बच्चे भी जैकेट भाजी सारे पूरे बाजार दे विच, टीपीयू दी कोई नहीं दे पाएगा चीजा जी, आ देखो जी जैकेट क्या बात है जी। साल दे बच्चे तो लगे भाजी 10 साल 15 साल दे बच्चे तक जैकेट दा भाई 500 रुपए दी, सिर्फ 500 रुपए जैकेट, क्या बात है। प्योर दी जैकेट कलर 18, देखो विंटर हले ये चीजा होंगे विंटर के ऑफ के जो डिस्काउंट चल जाएंगे, पहले डिस्काउंट रेट लगे देखो जी 500 रुपए जैकेट, मैं नहीं लगता भी 500 रुपए जैकेट कोई मिलेगी, तो सिर्फ 14000 तो अलावा। हाँ देखो जी जैकेट अभी सू 500 रुपए के बच्चे मिलेगी अज की डेट के, जो होलसेल रेट आता। अच्छा जी, पूरे बाजार की सप्लाई है भाई अपने। तो एक बार दुकान का नाम दस दो जी, सीधा कलेक्शन दुकान का नाम है जी, शॉप नंबर है जी, शॉप नंबर 26 जी। क्या बात है जी, आ देखो जी, तुम बाजार पिंक प्लाजा साडा वीडियो बनाने का मकसद यही होंगे
कि तुहानूं कल्ले कल्ले शॉप ते जाके बाजारां च जाके पता दसीए वी इत्थे इह इह चीज़ां मिलदियां। एवें थोड़े दूरों दूरों लोग आउंदे ने इत्थों, साडे जिन्ने वी भरा मित्र सज्जण सारे वीडियो देख के आउंदे ने। तो अगो हम विंटर जिदा स्टार्ट होना है, तो कितना रिस्पांस कितना गाकां दा जी? जी हाले तो विंटर शुरू नहीं होया भाजी, अपने कोल महाराज दी कृपा, तुहाडे सामने मुंडे वेले नहीं होगे माल चुकण दा, टाइम है नहीं अपने कोल। अच्छा जी, हां जी। तो भाई दा नाम की सीगा जी? हां जी, सिरक मेरा कमलप्रीत सिंह। कमलप्रीत सिंह जी को लैने जी अलविदा। बड़ी सोहनी लगी इहनां दी वैरायटी ते इहनां दा बोलण दा तजुर्बा, सानूं बहुत सोहना लगा। तो अगले वीडियो फिर आवांगे जल्दी ही, असीं फिर दोबारा इस मार्केट च आवांगे, क्योंकि बड़ा प्यार मिला। पिंक प्लाजा में एक और थानू शॉप मिली है जी, जिथे कि बच्चों के कपड़े बड़े सोहने सोहने है, तो नाल रेट भी बिल्कुल सही है। चौड़ा बाजार की पिंक प्लाजा मार्केट आ जी, किन्ने खूबसूरत है। देखो फ्रॉकां किन्नियां सोहणियां सोहणियां बच्चे दियां, चार जन दे लग जाने जी बच्चे नूं। मैं कहना आ देखो क्या बात है, तो सारे साइज मिल जाएंगे। मिलते हैं भाजी उन्होंने गल करते हैं। भाई सत श्री अकाल जी। सत श्री अकाल जी, की हाल तुहाडा जी? ठीक है जी, तुसीं सुनाओ। भाजी बच्चों का जी कपड़िया का की, देखो जिस हिसाब नाल मेला लग्या पिया है, तो सानूं तां ऐ लगता भी जिदा ब्याह शादी नेड़े आ गए आ। एक्चुअली पता की, इत्थे लोग वरायटियां मंगदे ने, वरायटी मंगदे आ, ते वरायटी जिहड़ी मिलनी आ ओह बीएस कलेक्शन तों मिलनी आ, शॉप नंबर 37 पिंक प्लाजा मार्केट। पुछ-पुछ के लोकी आंदे ने। क्या देखो पुछ-पुछ के आने है जी, जिथे जिहड़ा बंदा साडे कोल इत्थे आ गया, तुसीं रखियां होईयां आ, ते पुछ के तां आउणा ही आउणा जी। देखो जिहड़ा एक कस्टमर साडे कोल आ गया, ओह साडा बन गया, साडा बन गया। क्या ओह ना, वरायटियां इन्नियां जबरदस्त, रेट बहुत घट। तो किस रेट तों शुरू हो जांदी फराक? वैसे बच्चे दी देखो फराक शुरू हो जांदी है 150 रुपए तों। 150 रुपए तों लैके एंड किथे तक है जी? एंड 700-800 रुपए तक। बस ਜਾਨੀ ਕਿ 150 ਤੋਂ ਲੈ ਕੇ 1000 ਤੋਂ ਥੱਲੇ ਥੱਲੇ ਫਰਕ ਮਿਲ ਜਾਣਗਾ। ਕੀ ਬਾਤ, ਕੀ ਬਾਤ ਹੈ। ਦੇਖੋ ਜੀ ਮਾਲ ਤੇ ਮਾਲ ਖੁੱਲੀ ਜਾਂਦਾ, ਤਹਿ ਲੈਣ ਤੋਂ ਕੋਈ ਟਾਈਮ ਨਹੀਂਗਾ। ਜਾਨੀ ਕਿ ਇੰਨੀ ਕਾ ਪਾਰ ਕਿਰਪਾ ਮਹਾਰਾਜ ਦੀ, ਪਿੰਕ ਪਲਾਜ਼ਾ ਚੋੜਾ ਬਾਜ਼ਾਰ ਦੇ ਵਿੱਚ, ਹਨਾ ਬਿਲਕੁਲ ਜੀ। ਸੱਚੀ ਦੁਕਾਨਦਾਰੀ, ਬਾਬੇ ਨਾਨਕ ਵਾਲੀ ਦੁਕਾਨਦਾਰੀ ਚੱਲਦੀ ਆ, ਤਾਂ ਹੀ ਇਦਾਂ ਮੇਲੇ ਲੱਗਦੇ ਆ। ਸੁਤਰੀ ਦੁਕਾਨਦਾਰੀ ਔਰ ਬਹੁਤ ਚੀਪ ਰੇਟਾਂ ਦੇ ਉੱਤੇ। ਅੱਛਾ ਜੀ, ਵਧੀਆ ਕੁਆਲਟੀਆਂ, ਨੰਬਰ 1। ਤੇ ਨਾਂ ਕੀ ਆ ਇੱਕ ਵਾਰ ਨਾਮ ਦੱਸ ਦਿਓ ਦੁਕਾਨ? ਬੀਐਸ ਕਲੈਕਸ਼ਨ। ਬੀਐਸ ਕਲੈਕਸ਼ਨ ਜੀ, ਪਿੰਕ ਪਲਾਜ਼ਾ ਮਾਰਕੀਟ, ਸ਼ਾਪ ਨੰਬਰ 37। ਤੇ ਲੈਣੇ ਆ ਭਾਈ ਉਹਨਾਂ ਕੋ ਅਲਵਿਦਾ, ਲੈ ਚੱਲਦੇ ਅਗਲੀ ਸ਼ਾਪ ਦੇ ਉੱਤੇ। ਬਹੁਤ ਸੋਹਣੀ ਲੱਗੀ ਵਰਾਇਟੀ, ਤੇ ਸਰਦਾਰ ਜੀ ਦੀ ਪਰਸਨੈਲਿਟੀ, ਤੇ ਇਹਨਾਂ ਦਾ ਬੋਲਣ ਦਾ ਤਰੀਕਾ ਬਹੁਤ ਸੋਹਣਾ ਲੱਗਾ ਮੈਨੂੰ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਨ ਪਲਾਜ਼ੋ ਸੂਟਸ ਵਗੈਰਾ ਸਾਰਾ ਕੁਝ ਹੀ ਹੈ ਜੀ। ਇਹ ਲੁਧਿਆਣਾ ਦੀ ਮੰਨੀ ਚੋੜਾ ਬਾਜ਼ਾਰ ਮੰਨਿਆ ਜਾਂਦਾ ਬਾਜ਼ਾਰ ਆ ਜੀ, ਚੋੜਾ ਬਾਜ਼ਾਰ ਲੁਧਿਆਣੇ ਦਾ। ਉਹਦੇ ਅੰਦਰ ਹੀ ਆ ਪਿੰਕ ਪਲਾਜ਼ਾ ਮਾਰਕੀਟ ਆ ਜੀ। ਸਾਡੇ ਨਾਲ ਖੂਬਸੂਰਤ ਭਾਜੀ, ਤੋਂ ਸਟਾਈਲ ਬਹੁਤ ਵਧੀਆ ਇਹਨਾਂ ਦਾ। ਅਸੀਂ ਚੋੜਾ ਬਾਜ਼ਾਰ ਵੀ ਦੇਖਿਆ, ਬਹੁਤ ਫੇਮਸ ਨੇ ਇਹ ਦੁਕਾਨ ਤੇ, ਪੂਰ ਭਰ ਭਰ ਮਾਲ ਜਾਂਦਾ ਜੀ। ਤੋਂ ਪਤਾ ਨਹੀਂ ਕੀ ਵੇਚਦੇ ਆ, ਪਤਾ ਨਹੀਂ ਕੀ ਇਹਨਾਂ ਦੇ ਹੱਥ 'ਚ ਜਾਦੂ। ਤਾਂ ਅੱਜ ਸਿੱਧੇ ਦੁਕਾਨ ਤੇ ਆਏ ਭਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਵਧੀਆ ਜੀ, ਵਧੀਆ। ਨਾਂ ਕੀ ਤੁਹਾਡਾ? ਗਗਨਦੀਪ ਸਿੰਘ। ਗਗਨਦੀਪ ਸਿੰਘ ਜੀ ਨੇ, ਤੇ ਆ ਕੋਟੀ ਦੇਖੋ ਜੀ ਭਾਈ, ਕੀ ਰੇਟ ਦੀ ਇਹ? ਪੂਰੇ ਮਾਰਕੀਟ 'ਚ ਚੈਲੰਜ ਕਰਕੇ 650-700 ਵਾਲੀ ਕੋਟੀ ਹੈ, 250 ਰੁਪਏ 'ਚ। ਸਿਰਫ 250 ਰੁਪਏ ਦੇ ਵਿੱਚ ਕੋਟੀ ਦਿੰਦੇ ਆ ਜੀ। ਦੇਖੋ ਲੌਂਗ ਕੋਟ ਹੈ, ਲੌਂਗ ਕੋਟ ਕੋਟੀ ਨਹੀਂ ਹੈ, ਲੌਂਗ ਕੋਟ ਆ। ਤੋ ਕਲਰ ਦੇਖੋ ਕਿੰਨੇ ਖੂਬਸੂਰਤ ਆ 'ਚ। ਆ ਲਓ ਜੀ, ਆ ਦੇਖੋ
बहुत प्यारी चीज़ा। मैं ताही तुहानू कहना चौड़ा बाजार चाहो जल्दी तो जल्दी, विंटर शुरू होने तो पहला वरायटी पूरी पहुँच गई जी, तुहाडे नाल पहला वरायटी आ गई। देखो आयो आलो जीन की जैकट, कलर बड़े बाकमान जी, देखो रेड ब्लू होर भी बड़े कलर ने, तो अंदर खजाना पिया पूरा। 350 रुपये 350 रुपये डैनम की जैकट, क्या बात है, जिड़ी कि 800-900 शोरूम च मिलती है। मैं ता ही कहना लुधियाना जाके जे इन सस्तिया चीज़ा ना लेते तो कोई फायदा नहीं लुधियाना में आके, है ना। बिल्कुल सही गल है भाई, ठीक है ना, बिल्कुल सही गया ना। तो अंदर दिखाने तुम्हें की खजाना पिया, सूट देखो जी बड़ा कुछ पिया जी, बड़ा कुछ, बड़ा कुछ पिया अंदर, मेरा नहीं कुछ अंदर। सिर्फ याद रखियो लुधियाना की पिंक मार्केट, पिंक प्लाजा मार्केट है जी, बहुत अच्छी मार्केट है जी। आ जी देखो जी वेलवेट का टॉप है जी, गर्लिश टॉप है। तो की प्राइस है? 350 रुपये सिर्फ 350 रुपये टॉप है जी। होर भी बड़ा कुछ पिया जी, डिजाइनर बाजू के नाल, इन्हों का की प्राइस है जी? 350 सिर्फ 350 रुपये च। कोटी काटी अपने की रेट दी है जी? 250 तो इन्ना सस्ता क्यों? क्योंकि विंटर के कहते असली कमाई कमाई होंगी, तो विंटर इन्ना सस्ता दे जाने हो, अपनी हौजरी है, रेट भी रीजनेबल देवे, कस्टमर भी रिपीट आएगा। बिल्कुल सही है जी, चौड़ा बाजार याद रखियो, पिंक प्लाजा मार्केट है जी। बड़ा आ देखो जी कॉटन की कुर्ती 250-250 रुपये सर। तो भाजी की नाम अपनी दुकान का नाम की है? अपनी दुकान का नाम ब्रदर कलैक्शन, ब्रदर कलैक्शन 22 नंबर शॉप, 22 नंबर शॉप है जी, ब्रदर कलैक्शन शॉप का नाम है। तो चौड़े बाजार पिंक प्लाजा में आके मार्केट में आके भाई होने की दुकान से जरूर मारना चक्कर, ब्रदर कलैक्शन। तो लै चलते अगली शॉप से अलविदा लैने भाई बस। ओके जी, सत श्रीकाल जी। ओके जी, लुधियाना की पिंक प्लाजा मार्केट है, चौड़े बाजार में आके ना अकाल मार्केट बिल्कुल सामने है जी, मेला लगा रहा साढ़े नाल भाई जुड़ चुके हैं भाई। सत श्रीकाल जी। सत श्रीकाल, की हाल ताडा? बहुत बहुत शुक्रिया जी। तो जिद्दां हुण विंटर स्टार्ट नहीं होया, वैरायटी पहले ही आ चुकी है साढ़े कोल, तो इसका की कारण है? वैरायटी देखो, वैरायटी तो पहले मौसम के उत्ते है जी। हाँ जी हाँ जी, अगर मौसम साथ देगा तो वैरायटी भी नाल दी नाल आएगी, कस्टमर भी सहयोग नाल। तो अपनी दुकान का नाम दसो जी? श्री गणपति गारमेंट्स। श्री गणपति गारमेंट्स, शॉप नंबर 9। शॉप नंबर 9। नाम तुहाडा जी? पिंक बला विकास। विकास जी ने तो अज साडी दुकान ते कस्टमर आए ने रब रूप जेड़े ने? हां जी रब रूप। आए है ਇਹ ਬਰੇਲੀ ਤੋਂ ਆਏ ਨੇ ਸਰ? ਸ਼ਪਤਾ ਜੀ ਬਰੇਲੀ ਤੋਂ ਅੱਡੀ ਤੋਂ? ਇਹ ਸਾਰੀ ਭੈਣੀਆਂ ਸਾਡੀ ਟੀਚਰਸ ਨੇ, ਅਸੀਂ ਬਰੇਲੀ ਤੋਂ ਆਏ ਆ। ਬਹੁਤ ਹੈ ਜੀ ਬਰੇਲੀ ਡੋਰ ਸਾਡੇ ਬਰੇਲੀ, ਸਾਡੀਆਂ ਨੇ ਭਾਣਾ ਬਰੇਲੀ ਦਾ, ਸਾਡੀਆਂ ਭਾਣਾ ਯੂਪੀ ਜੂਲ, ਯੂਪੀ ਦੇ ਵਿੱਚ ਪੈਂਦਾ ਜੀ, ਯੂਪੀ ਦੇ ਵਿੱਚ ਪੈਂਦਾ ਬਰੇਲੀ, ਜਿੱਥੇ ਗਾਣਾ ਚੱਲਿਆ ਸੀ। ਕਿਹੜਾ ਗਾਣਾ ਚੱਲਿਆ ਸੀ? ਚਮਕਾ ਗਿਰਾ ਰੇ, ਕਿਆ ਬਾਤ ਹੈ ਬਰੇਲੀ ਦੇ ਵਿੱਚ। ਇੱਕ ਵਾਰੀ ਇੱਕ ਜਣਾ ਬੋਲੋ ਸਾਫ਼ ਕਰ, ਚਮਕਾ ਗਿਰਾ ਰੇ ਕਿਆ ਬਾਤ ਹੈ ਬਰੇਲੀ ਕੇ ਬਾਜ਼ਾਰ ਮੇ ਚਮਕਾ ਗਿਰਾ ਰੇ। ਇਹ ਉਹੀ ਬਰੇਲੀ ਹੈ ਜੀ ਜਿੱਥੇ ਕੀ ਇੱਥੋਂ ਸਾਡੀਆਂ ਭੈਣਾਂ ਆਈਆਂ, ਬੜਾ ਬੜਾ ਵੈਲਕਮ ਕਰਦੇ ਆ ਤੁਹਾਡਾ, ਸਾਰੀਆਂ ਭੈਣਾਂ ਦਾ ਸਵਾਗਤ ਕਰਦੇ ਆ ਲੁਧਿਆਣਾ ਸ਼ਹਿਰ ਦੇ ਵਿੱਚ ਪਿੰਕ ਪਲਾਜ਼ਾ ਮਾਰਕੀਟ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਆ। ਮੇਰਾ YouTube ਚੈਨਲ ਹੈ ਜੀ ਪੁੱਠਾ TV, ਜੈਸੇ ਉਲਟਾ ਚਸ਼ਮਾ ਤਾਰਕ ਮਹਿਤਾ ਕਾ ਵੈਸੀ ਮੇਰਾ ਚੈਨਲ ਹੈ ਜੀ ਪੁੱਠਾ TV। ਇੱਕ ਵਾਰ ਪੁੱਠਾ TV ਨੂੰ ਥੋੜਾ ਐਡ ਕਰੋ ਵੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਹੈ ਨਾ। ਹਾਂਜੀ, ਤੋ ਇੱਥੇ ਕਿੱਦਾਂ ਲੱਗਾ ਕੇ ਤੁਹਾਨੂੰ ਜੀ? ਸਾਨੂੰ ਆ ਕੇ ਬਹੁਤ ਅੱਛਾ ਲੱਗਾ, ਵਧੀਆ ਲੱਗਾ। ਤੋ ਕੀ ਸ਼ਾਪਿੰਗ ਕੀਤੀ ਹੈ ਜੀ? ਅਸੀਂ ਸਭ ਕੁਝ ਲੈ ਲਿਆ, ਸਵੈਟਰ ਵੀ ਲੈ ਲਿਆ, ਸਵੈਟ ਸ਼ਰਟ ਵੀ ਲੈ ਲਏ, ਬੱਚਾ ਵਾਸਤੇ ਵੀ ਲੈ ਲਿਆ। ਰੇਲੀ ਵਿੱਚ ਤਾਂ ਬਾਜ਼ਾਰ ਹੈਗਾ ਏਡਾ ਵੱਡਾ, ਪਰ ਅਸੀਂ ਇੱਥੇ ਘੁੰਮਣ ਆਏ ਸੀ ਤੇ ਫਿਰ ਅਲੱਗ ਅਲੱਗ। ਕੀ ਬਾਤ ਹੈ, ਲੁਧਿਆਣਾ ਦਾ ਫੇਮਸ ਹੈਗਾ ਤੇ ਇਸ ਵਾਸਤੇ ਲੈਣ ਆਏ। ਜਿੱਦਾਂ ਝੁਮਕਾ ਗਿਰਾ ਦੇ ਬਰੇਲੀ ਦੇ ਬਾਜ਼ਾਰ ਮੇ ਹੋਰ ਕੀ ਬਰੇਲੀ ਦੀ ਆਈਟਮ ਜਿਹੜੀ ਮਸ਼ਹੂਰ ਹੈ ਜੀ? ਬਰੇਲੀ ਤੋਂ ਆਏ, ਬਰੇਲੀ ਦੇ ਬੰਦੇ ਮੈਂ ਦੇਖਿਆ ਬੜੇ ਸ਼ਾਹੂਕਾਰ ਹੁੰਦੇ ਆ, ਰਜਵਾੜੇ ਹੁੰਦੇ ਨੇ। ਤਾਂ ਤੁਸੀਂ ਸ਼ੋਰੂਮਾਂ ਚ ਕਦੇ ਗਏ? ਚੌੜੇ ਬਾਜ਼ਾਰ ਕਿਉਂ ਆ ਗਏ? ਚੌੜੇ ਬਾਜ਼ਾਰ ਚ ਵੈਰਾਈਟੀ ਜੇ ਦੇਖੀ ਜਗ੍ਹਾ ਤੇ ਆ ਗਏ, ਬਿਲਕੁਲ ਸਹੀ ਵੈਰਾਈਟੀ ਤੇ ਆ ਗਏ ਇੱਥੇ ਚੌੜੇ ਬਾਜ਼ਾਰ ਦੇ ਵਿੱਚ। ਜਿਹੜੇ ਸਾਡੇ ਭਰਾ ਬੈਠੇ ਨੇ, ਭੈਣਾਂ ਸੇਲਾਂ ਲਾਉਂਦੀਆਂ ਨੇ, ਸਾਡੇ ਵੀਰ ਜੀ ਜਿੱਦਾਂ ਕੀ ਨਾਮ ਦੱਸਿਆ ਜੀ ਆਪਣਾ? ਤੁਸੀਂ ਨਾਮ ਕੀ ਦੱਸਿਆ ਜੀ ਆਪਣਾ? ਮੇਰਾ ਨਾਮ ਵਿਕਾਸ ਜੀ। ਜਿੱਦਾਂ ਗਣਪਤੀ ਗਾਰਮੈਂਟ, ਇਹਨਾਂ ਵਰਗੇ ਸਾਡੇ ਭਰਾ ਨੇ, ਬਹੁਤ ਬਹੁਤ ਥੈਂਕਸ ਕਰਦੇ ਆ ਜੀ। ਮੇਰਾ ਚੈਨਲ ਸਬਸਕ੍ਰਾਈਬ ਕਰਿਓ ਪੁੱਠਾ TV, ਜੇ ਬਹੁਤ ਥੈਂਕਸ ਕਰਦੇ ਬਰੇਲੀ ਵਾਲਿਆਂ ਦਾ। ਥੈਂਕ ਯੂ ਜੀ। ਆ ਦੇਖੋ ਜੀ ਬੱਚਿਆਂ ਦੇ ਕੱਪੜੇ ਬਿਲਕੁਲ ਹੋਲਸੇਲ ਪ੍ਰਾਈਸ ਵਿੱਚ, ਹੈ ਨਾ, ਅਲੱਗ ਚੀਜ਼ਾਂ ਨੇ ਸਾਰੀਆਂ।
तो बड़ी दूर दूर बंदे आते जी, एक लुधियाना एक गढ़ बन गया जी, जलंधर अमृतसर पटियाला फरीदकोट जम्मू कटड़ा चंडीगढ़ मैं शहर नहीं है नक्शे के पंजाब लुधियाना जो जो इतने लोग नहीं आते हर वे इतने मेला लग्या रहा खास करके विंटर कलैक्शन जो हो गए ना आ देखो जी बड़ा कुछ पाया बच्चे का कोट तंडा जी सूट्स वगैरह ड्रेसा सूट बड़े सोहने सोहने आ देखो जैकट क्या बात है जी तो जिदा कि दिखाया बरेली तो कस्टमर आया साढ़िया भैन तो होर भी बड़ी दूरों दूरों कस्टमर आते हैं तो कुछ भी नहीं है बरेली चंडीगढ़ पटियाला बठिंडा राजस्थान गंगानगर तो बड़ी दूरों दूरों कस्टमर आते हैं जी देखो जी हर वे ना इतने रश पै रहा क्योंकि मार्केट ही बिल्कुल सस्ती मार्केट है लुधियाने की चैनल जरूर सबसक्राइब करो आ देखो ट्रैक सूट बहुत सस्तियाँ चीज़ा ट्रैक सूट तो साढ़े भाजी की हाल है जी ना की दसो पहला अपना नाम दसो दीपक कुमार जी तो स्वैटर ने ना को हाफ बाजू की रेट का स्वैटर जी ओनली 250 सिर्फ 250 रुपये स्वैटर इन्ना सस्ता इन्हें झूठता भी मारते कितने नहीं घट तो नहीं पैजू कितने कंपनी हाँ हूँ ही ले जाओ क्या बात है सिर्फ 250 रुपये का स्वैटर तो कलर देखो जी बड़े बाकमाल है सिर्फ 250 रुपये मैं क्या सगा देखो जो तुम लाइव ताही दिखाने का फायदा ताही दिखाने पे हाँ कि सिर्फ 250 रुपये स्वैटर है जी कलर बहुत अच्छे अच्छे ना साइज बहुत व्डे व्डे आ सिर्फ 250 तो दुकान का नाम की अपनी का गणपति गारमेंट्स है पिंक प्लाजा मार्केट चौड़ा बाजार के आके गणपति रेडीमेड स्टोर से आके गणपति गारमेंट स्टोर से आके तो इधर खूबसूरत चीजा क्या चाह बूट कट पैंटा स्ट्रेट फिट नहीं आज देखो जी स्वैटर तो मैं तुम दसा ना पिंक प्लाजा मार्केट इतनी है जितने के बिल्कुल फ्री दे पा बच्चे का स्वैटर है ना क्या बात देखो जी स्वैटर देखो बिल्कुल कलर देखो किन्ने ढेर लगे पे ने होलसेल प्राइस तो साडे नाल भाई जुड़ी भाई सत श्री अकाल जी सत श्री अकाल जी की हाल वीर थोड़ा जी वधिया जी वधिया तो दुकान दा नाम जी तमन रेडीमेड स्टोर तमन रेडीमेड पिंक प्लाजा है ना हां जी तो भाई की रेट है बच्चे दे जेड़े स्वैटर लगे हुए ने बच्चा दे स्वैटर 200-250 दी रेंज दे विच 200-250 तों शुरू है 200-250 दी रेंज क्या बात है बुलंद स्वैटर है भाई ये साडा अपना माल बनदा अपनी फैक्ट्री है अच्छा जी तो फैक्ट्री अपनी करके देखो वैसे भी देखो आ लोगो लगा है भाई उनका अपना देखो तमन होजरी वर्क ओ पढ़ो तमन रेडीमेड स्टोर क्या बात है जी ओ देखो जी ਕਿਉਂ ਭਾਜੀ ਪਹਿਲੀ ਗੱਲ ਤਾਂ ਸਾਡਾ ਕੋਈ ਫਾਲਤੂ ਖਰਚਾ ਨਹੀਂ ਹੈਗਾ ਨਾ ਸਾਨੂੰ ਕੋਈ ਕਿਰਾਇਆ ਪੈਂਦਾ ਫਿਰ ਸਾਡਾ ਟਾਰਗੇਟ ਇਹ ਹੁੰਦਾ ਹੈ ਕਿ ਵੱਧ ਤੋਂ ਵੱਧ ਕੁਆਂਟੀਟੀ ਚ ਮਾਲ ਵੇਚਣਾ ਕੁਆਂਟੀਟੀ ਚ ਮਾਲ ਸ਼ਾਮ ਨੂੰ 10 20 ਵੇਚ ਕੇ ਸਾਨੂੰ ਮਜ਼ਾ ਨਹੀਂ ਆਉਂਦਾ ਜੈਕਟ ਵੈਸੇ ਆਪਣੇ ਕੋਲ ਲੇਡੀ ਜੈਕਟ ਕਿੰਨੇ ਤੋਂ ਰੇਟ ਸ਼ੁਰੂ ਹੈ ਲੇਡੀ ਜੈਕਟ ਜਿਹੜੀ ਹੈਗੀ ਸਾਡੇ ਕੋਲ 400-450 ਦੀ ਰੇਂਜ ਸਟਾਰਟ ਹੋ ਜਾਂਦੀ ਹੈ ਲੁਧਿਆਣਾ ਵਿੱਚ ਆਓ ਜਲਦੀ ਤੋਂ ਜਲਦੀ ਚੋੜਾ ਬਾਜ਼ਾਰ ਦੇ ਵਿੱਚ ਹੀ ਮਾਰਕੀਟ ਬਣੀ ਹੈ ਜੀ ਪਿੰਕ ਪਲਾਜ਼ਾ ਮਾਲ ਕੁਆਂਟੀਟੀ ਦੇ ਵਿੱਚ ਹੀ ਵੇਚਣਾ ਚਾਹੀਦਾ ਵਾ ਸ਼ਾਮ ਨੂੰ 10 ਪੀਸ ਵੇਚ ਕੇ ਨਾਲੇ ਗਾਹਕ ਦੀ ਛਿੱਲ ਲਾ ਕੇ ਉਹਦਾ ਕੋਈ ਫਾਇਦਾ ਨਹੀਂ ਹੈ ਮਾਰਜਨ ਜਾਇਜ਼ ਲਓ ਜੀ ਮਾਰਜਨ ਜਾਇਜ਼ ਲਓ ਜਿਹਦੇ ਨਾਲ ਕਸਟਮਰ ਦੁਬਾਰਾ ਆਉਂਦਾ ਰਹਿੰਦਾ ਹੋਇਆ ਪਿਆ ਹਰ ਕੋਈ ਬੰਦਾ ਜਨ ਕਿ ਨਾਰਮਲੀ ਹੈ ਕਸਟਮਰ ਦੁਬਾਰਾ ਰਿਪੀਟ ਕਰੇ ਉਹਦੇ ਚ ਮਜ਼ਾ ਆਵੇ ਭਾਈ ਕੀ ਨਾਮ ਤੁਹਾਡਾ ਮੇਰਾ ਨਾਮ ਹੈ ਵਿਨੀਤ ਧਵਨ ਵਿਨੀਤ ਧਵਨ ਜੀ ਯਾਰ ਰੈਡੀਮੇਡ ਸ਼ੋਰੂਮ ਹੈ ਜੀ ਇਹਨਾਂ ਦਾ ਧਵਨ ਰੈਡੀਮੇਡ ਸਟੋਰ ਚੋੜਾ ਬਾਜ਼ਾਰ ਤੇ ਪਿੰਕ ਪਲਾਜ਼ਾ ਮਾਰਕੀਟ ਅਲਵਿਦਾ ਲੈਣੇ ਭਾਈ ਉਹਨਾਂ ਕੋ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਪਿੰਕ ਪਲਾਜ਼ਾ ਮਾਰਕੀਟ ਦੇ ਵਿੱਚ ਸ਼ਾਪ ਆ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਜੀ ਕੀ ਹਾਲ ਵੀਰ ਬਹੁਤ ਵਧੀਆ ਭਾਈ ਸ਼ੁਕਰ ਤੋ ਮਾਰਕੀਟ ਦਾ ਕਿਵੇਂ ਹਾਲ ਭਾਈ ਜਿੱਦਾਂ ਵਿੰਟਰ ਸਟਾਰਟ ਹੋ ਰਿਹਾ ਆ ਠੀਕ ਹੈ ਭਾਜੀ ਕਿਦਾਂ ਤੇਜ਼ੀਆਂ ਆ ਰਹੀਆਂ ਗਾਹਕ ਠੀਕ ਹੈ ਜੀ ਬੜੀ ਦੂਰੋਂ ਦੂਰੋਂ ਗਾਹਕ ਹੁੰਦੇ ਚੋੜਾ ਬਾਜ਼ਾਰ ਇੱਕ ਨਾਮ ਆ ਚੋੜਾ ਬਾਜ਼ਾਰ ਦਾ ਨਾ ਲੁਧਿਆਣੇ 'ਚ
ਚੌੜੇ ਬਾਜ਼ਾਰ ਦੇ ਵਿੱਚ ਪਿੰਕ ਪਲਾਜ਼ਾ ਮਾਰਕੀਟ ਹੈ, ਇਸ ਮਾਰਕੀਟ ਦਾ ਨਾਮ ਹੈ ਨਾ, ਤਾਂ ਕਿੰਨੀ ਦੇਰ ਹੋ ਗਈ ਇਸ ਮਾਰਕੀਟ ਨੂੰ? ਇਹ ਮਾਰਕੀਟ ਬਣੀ 2014 ਸੀ, ਮਾਰਕੀਟ ਨੇ ਸਰਕਾਰ ਨੇ 2016 'ਚ ਮਾਰਕੀਟ ਵਾਲਿਆਂ ਨੂੰ ਸੌਂਪੀ ਸੀ। ਅੱਛਾ ਜੀ, ਤਾਂ ਮੇਲਾ ਲੱਗਾ ਪੂਰਾ ਅੱਜ? ਹਾਂਜੀ ਹਾਂਜੀ, ਚੱਲੀ ਜਾਂਦਾ ਸ਼ੁਕਰ, ਪਰ ਮੇਲਾ ਨਹੀਂ ਕਹਿ ਸਕਦੇ ਜੋ ਪਹਿਲਾਂ ਦੇ ਕਾਰੋਬਾਰ ਉਹ ਹਾਲਾਤ ਨਹੀਂ ਰਹੇ। ਚਲੋ, ਪਰ ਕਹਿੰਦੇ ਨਾ ਗੁਰੂ ਮਹਾਰਾਜ ਦਾ ਸ਼ੁਕਰ ਮਨਾਉਣਾ ਚਾਹੀਦਾ ਵਾ ਕਿ ਦਾਲ ਫੁਲਕਾ ਚੱਲੀ ਜਾਂਦਾ ਵਾ, ਫਿਰ ਵੀ ਸ਼ੁਕਰ ਹੈ, ਠੀਕ ਹੈ ਜੀ, ਜਿਸ ਹੱਦ ਤੱਕ ਵੀ ਹੈ। ਤਾਂ ਕੀ ਨਾਂ ਬਾਈ ਤੁਹਾਡਾ? ਜਸਕਰਨ ਸਿੰਘ। ਕੀ ਨਾਂ ਦੁਕਾਨ ਦਾ? ਕੀ ਨਾਂ ਤੁਹਾਡੀ ਦਾ? ਦੁਕਾਨ ਗੋਪਾਲ ਬ੍ਰਦਰਸ। ਗੋਪਾਲ, ਕੀ ਕੰਮ ਆ ਤੁਹਾਡਾ? ਸਾਡਾ ਜੀ ਜੈਕਟਸ ਦਾ ਕੰਮ ਹੈ। ਜੈਕਟਸ ਦਾ ਕੰਮ? ਤਾਂ ਜੈਕਟ ਹੁਣ ਜਿੱਦਾਂ ਹਰ ਕੋਈ ਕਹਿੰਦਾ ਚੌੜਾ ਬਾਜ਼ਾਰ ਸਸਤਾ ਆ, ਪਿੰਕ ਪਲਾਜ਼ਾ ਮਾਰਕੀਟ ਦਾ ਜੇ ਨਾਂ ਲਈਏ, ਜੈਕਟ ਕਿੰਨੇ ਤੋਂ ਸਟਾਰਟ ਹੋ ਜਾਂਦੀ ਆ? ਜੈਕਟ ਇੱਦਾਂ ਨਾ ਜੀ, ਇੱਥੇ 400 ਰੁਪਏ ਤੋਂ ਸ਼ੁਰੂ ਹੈ। ਅੱਛਾ ਜੀ। ਫਿਰ ਇੱਦਾਂ ਜਿੱਦਾਂ ਜੈਕਟ ਜਿਹੜੀ ਅੱਜ ਕੱਲ੍ਹ ਆਪਾਂ ਦੇਖ ਲੈਂਦੇ ਹਾਂ ਚਾਈਨੀਜ਼ ਜੈਕਟ ਚੱਲ ਰਹੀ ਹੈ, ਜਿਹੜੇ ਵੀ ਆਪਾਂ ਲੱਗਦਾ ਕਿ ਸਟੋਰ ਆ ਜਿਹੜੇ 2800 2200 2500 ਦੀ ਚਾਈਨੀਜ਼ ਜੈਕਟ ਵੇਚਦੇ ਨੇ। ਅੱਛਾ ਜੀ। ਡਿਸਪਲੇ ਕੀਤੇ ਹੋਏ ਉਹ ਸੇਮ ਪੀਸ ਇੱਥੇ ਗਾਹਕ ਨੂੰ 1450-1400 ਰੁਪਏ 'ਚ ਮਿਲ ਜਾਂਦਾ ਵਾ। ਯਾਨੀ ਕਿ ਬਿਲਕੁਲ ਫ੍ਰੀ ਦਾ ਭਾਅ ਰੇਟ ਮਿਲ ਜਾਂਦਾ, ਚੀਜ਼ ਵਧੀਆ ਚੀਜ਼ ਮਿਲ ਜਾਂਦੀ ਚੌੜੇ ਬਾਜ਼ਾਰ। ਹਾਂਜੀ ਹਾਂਜੀ, ਇਹ ਹੈ। ਤੋਂ ਭਾਅ ਜੀ ਦਾ ਨਾਮ ਕੀ ਸੀਗਾ? ਜਸਕਰਨ ਸਿੰਘ। ਜਸਕਰਨ ਸਿੰਘ ਜੀ ਆ, ਤੋਂ ਅਗਲੀ ਸ਼ਬਦ ਚੱਲਦੇ ਹਾਂ ਕੀ ਉੱਥੇ ਪਿਆ ਖਜ਼ਾਨਾ, ਤਾਂ ਪਿੰਕ ਪਲਾਜ਼ਾ ਮਾਰਕੀਟ ਦਿਖਾਵਾਂਗੇ ਚੌੜੇ ਬਾਜ਼ਾਰ ਦੀ। ਬਣੇ ਰਹੋ ਵੀਡੀਓ ਤੇ YouTube ਚੈਨਲ ਲੁਧਿਆਣਾ ਹੱਬ। ਕਿਆ ਬਾਤ ਹੈ ਜੀ, ਲੁਧਿਆਣਾ ਹੱਬ ਦਾ ਮਤਲਬ ਸਾਰਾ ਲੁਧਿਆਣਾ ਵਿੱਚ ਕਵਰ ਕਰਾਂਗੇ। ਤਾਂ ਭਾਈ ਜਸਕਰਨ ਸਿੰਘ ਜੀ ਨੂੰ ਸਤਿ ਸ਼੍ਰੀ ਅਕਾਲ ਕਰਦੇ ਹਾਂ। ਮੈਂ ਇੱਕ ਛੋਟੀ ਜਿਹੀ ਬੇਨਤੀ ਹੋਰ ਕਰਦਾ, ਭਾਈ ਦਾ ਚੈਨਲ ਲਾਈਕ ਤੇ ਸ਼ੇਅਰ ਕਰੋ। ਇਹ ਨਹੀਂ ਕਿ ਇਕੱਲੇ ਭਾਜੀ ਦੇਖਿਆ ਜਾਵੇ ਜਾਂ ਮਾਰਕੀਟਾਂ ਦੇ ਬੰਦੇ ਆ, ਭਾਈ ਦਾ ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਨਗਰ ਕੀਰਤਨ ਹੋਇਆ ਇੱਥੇ, ਭਾਜੀ ਨੇ ਲਾਈਵ ਪਾਇਆ ਆਪਣੇ YouTube ਚੈਨਲ ਤੇ। ਤੁਹਾਡੇ ਭਰਾਵਾਂ ਦੇ ਦੁਆ ਜੀ, ਤੁਹਾਡੇ ਯਾਰ ਕੇ ਭਰਾ ਸਾਡੇ ਯਾਰ ਕੇ ਬਹੁਤ ਵਧੀਆ ਭਾਜੀ ਕੰਮ ਕਰ ਰਹੇ ਨੇ। ਇਹ ਨਹੀਂ ਕਿ ਨਾਲ ਦੇਖੋ ਦੀਨ ਦੁਨੀਆਦਾਰੀ ਵੀ ਚਲਾ ਰਹੇ ਤੇ ਨਾਲ ਸੰਗਤ ਨੂੰ ਗੁਰੂ ਮਹਾਰਾਜ ਵਾਲੇ ਪਾਸੇ ਵੀ ਜੋੜ ਰਹੇ ਨੇ, ਬਹੁਤ ਵਧੀਆ। ਅਸੀਂ ਭਾਈ ਦਾ ਧੰਨਵਾਦ ਕਰਦੇ ਹਾਂ। ਥੈਂਕ ਯੂ ਤੁਹਾਡਾ, ਸਾਰੀ ਮਾਰਕੀਟ ਦਾ ਮਿਹਰਬਾਨੀ, ਜਿਹੜਾ ਸਾਥ ਨਾਲ ਖੜੀ ਆਪਣੇ ਨਾ, ਤੁਹਾਡੇ ਯੋਗਦਾਨ ਨਾਲ ਆਪਾਂ ਬਣਾਂਗੇ ਨਾ। ਤੋਂ ਜਸਕਰਨ ਜੀ ਵੱਲ ਮਿਲ ਲੈਂਦੇ ਹਾਂ ਤੇ ਲੈ ਚੱਲਦੇ ਹਾਂ ਅਗਲੇ ਭਾਈ ਸਾਹਿਬ ਕੋਲ। ਕੀ ਉਹਨਾਂ ਕੋਲ ਪਿਆ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਬੜਾ ਕੁਝ ਪਿਆ, ਵਿੰਟਰ ਦੀਆਂ ਚੀਜ਼ਾਂ ਦੇਖੋ ਜੀ, ਕਿਆ ਸੋਹਣੇ ਸੋਹਣੇ ਕਲਰ ਆ। ਬ੍ਰਾਂਡ ਵਾਲੇ ਜਿਹੜੇ ਆ ਨਾ, ਤੁਸੀਂ 25-25 ਤੋਂ 3-3 ਹਜ਼ਾਰ ਖਰਚ ਕਰਨ ਦਾ ਕੋਈ ਫਾਇਦਾ ਨਹੀਂ। ਸਿਰਫ ਲੁਧਿਆਣਾ ਦੀ ਇੱਕ ਐਸੀ ਮਾਰਕੀਟ ਆ ਪਿੰਕ ਪਲਾਜ਼ਾ, ਜਿੱਥੇ ਕਿ ਤੁਹਾਨੂੰ ਬਿਲਕੁਲ ਫ੍ਰੀ ਦੇ ਭਾਅ ਕੱਪੜਾ ਮਿਲ ਜੂਗਾ, ਹੈ ਨਾ। ਬੜਾ ਕੁਝ ਪਿਆ, ਬਣੇ ਰਹੋ, ਬਸ ਵੀਡੀਓ 'ਚ ਬਣੇ ਰਹੋ। ਹੋ ਜਾਂਦੀ ਆ ਅਤੇ ਜ਼ਰੂਰ ਆਓ, ਬੜੀ ਦੂਰੋਂ ਦੂਰੋਂ ਆਉਂਦੇ ਲੋਕ। ਵਿੰਟਰ ਸਟਾਰਟ ਹੋ ਗਿਆ, ਹਾਲੇ ਤਾਂ ਸਟਾਰਟ ਆ। ਸਟਾਰਟ ਦੇ ਵਿੱਚ ਇੰਨਾ ਸੋਹਣਾ ਸੋਹਣਾ ਦੇਖੋ, ਟੌਪ ਕਿੰਨਾ ਸੋਹਣਾ ਆ, ਸਿਰਫ 300-400, ਇਸ ਤੋਂ ਜ਼ਿਆਦਾ ਨਹੀਂ, ਬਿਲਕੁਲ ਫ੍ਰੀ ਦੇ ਭਾਅ ਕੱਪੜਾ। ਚੌੜਾ ਬਾਜ਼ਾਰ ਪਿੰਕ ਮਾਰਕੀਟ ਪਿੰਕ ਪਲਾਜ਼ਾ, ਆਹ ਦੇਖੋ ਇੱਦਾਂ ਰਿਕਸ਼ੇ 'ਤੇ ਰਿਕਸ਼ੇ ਆਉਂਦੇ ਆ ਅਤੇ ਇੱਦਾਂ ਹੀ ਜਾਂਦਾ ਮਾਲ ਜੀ। ਹੋਲਸੇਲ ਦਾ ਵੀ ਨਾਲ ਹੀ ਆ, ਬਿਲਕੁਲ ਫ੍ਰੀ ਦੇ ਭਾਅ ਆ। ਕੋਟੀਆਂ ਦੇਖੋ ਜੀ, ਕਿੰਨੇ ਕਲਰ ਆ, ਮੈਨੂੰ ਲੱਗਦਾ ਨਹੀਂ ਇੰਨੇ ਕਲਰ ਦੇਖੇ ਹੋਣਗੇ ਤੁਸੀਂ ਕਦੀ। 150 ਰੁਪਏ ਤੋਂ ਸ਼ੁਰੂ ਹੋ ਜਾਂਦੀ ਜੀ ਕੋਟੀ। ਤੋ ਆਹ ਦੇਖੋ ਜੀ ਕੋਟੀ, ਕਿਆ ਬਾਤ ਹੈ ਭਾਈ, 150 ਰੁਪਏ ਤੋਂ ਸ਼ੁਰੂ ਹੈ ਜੀ। ਸਿਰਫ 150 ਰੁਪਏ? ਸਿਰਫ 150 ਰੁਪਏ ਤੋਂ ਜੀ। ਹੋਲਸੇਲ ਦੀ, ਪੂਰੀ ਹੋਲਸੇਲ ਦੀ ਦੁਕਾਨ ਹੈ ਜੀ। ਭਾਈ ਨਾਂ ਕੀ ਤੁਹਾਡਾ? ਅਮਨ। ਅਮਨ, ਦੁਕਾਨ ਦਾ ਨਾਮ? ਅਮਨ ਕਲੈਕਸ਼ਨ ਜੀ। ਅਮਨ ਕਲੈਕਸ਼ਨ ਤੇ ਦੁਕਾਨ ਦਾ ਨਾਮ ਹੀ ਆ, ਤੇ ਭਾਈ ਹੁਣ ਦਾ ਨਾਮ ਵੀ ਅਮਨ ਹੀ ਆ। ਤੋ ਕੋਟੀ ਦੇਖੋ ਜੀ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆ, ਤੋ ਸਿਰਫ 150 ਰੁਪਏ ਦੇ ਵਿੱਚ ਜੀ। ਬਿਲਕੁਲ ਦੇਖੋ ਜੀ, ਇੱਦਾਂ ਭਰ ਭਰ ਰਿਕਸ਼ੇ ਆਉਂਦੇ ਤੇ ਇੱਦਾਂ ਜਾਂਦੇ ਜਾਣੇ ਆ। ਦੇਖੋ ਰੇਟ ਹੀ ਉਸ ਹਿਸਾਬ ਨਾਲ ਰੱਖਿਆ, ਸ਼ੋਲਾਂ ਵੀ ਬੜੀਆਂ ਸੋਹਣੀਆਂ ਸੋਹਣੀਆਂ। ਦੇਖੋ ਸ਼ੋਲਾਂ ਵਿੱਚ ਜੀ ਬਿਲਕੁਲ ਜੀ ਬਿਲਕੁਲ, 125 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। 125 ਰੁਪਏ ਤੋਂ ਸ਼ੋਲ ਜੀ? ਬਿਲਕੁਲ ਜੀ, ਕਿਆ ਬਾਤ, ਨਾਲੇ ਪਿਓਰ ਪਸ਼ਮੀਨਾ ਸਾਈਜ਼ ਪੂਰਾ, ਤਾਂ ਹੀ ਲੋਕੀ 400 ਗ੍ਰਾਮ ਦਾ ਮਾਲ ਹੋਏਗਾ ਜੀ ਨਾਲ। ਤਾਂ ਹੀ ਨਾ ਲੋਕੀ ਐਡੀ ਦੂਰੋਂ ਦੂਰੋਂ ਆਉਂਦੇ ਵੀ ਚੌੜੇ ਬਾਜ਼ਾਰ 'ਚ ਜਾਈਏ ਸਾਰੇ। ਚੌੜੇ ਬਾਜ਼ਾਰ ਆਖਰ ਰੱਖਿਆ ਕੀ, ਤੁਹਾਨੂੰ ਦਿਖਾਤਾ ਵੀ ਚੌੜੇ ਬਾਜ਼ਾਰ ਕੀ ਰੱਖਿਆ। ਦੇਖੋ ਜੀ ਬਿਲਕੁਲ ਜੀ ਬਿਲਕੁਲ, ਜਨਤਾ ਆਏਗੀ, ਜਨਤਾ ਨੂੰ ਆਉਣ ਨਾਲ ਹੀ ਪਤਾ ਲੱਗਣਾ ਜੀ। ਹਾਂਜੀ ਹਾਂਜੀ, ਯੂਟਿਊਬ ਚੈਨਲ ਪੁੱਠਾ ਟੀਵੀ ਵੀ ਆਪਣਾ ਹੈਗਾ ਜੀ। ਯੂਟਿਊਬ 'ਤੇ ਜਾਊਂਗੇ, ਪੁੱਠਾ ਟੀਵੀ ਸਰਚ ਕਰੋ, ਇੱਧਰ ਖੂਬਸੂਰਤ ਮਾਰਕੀਟ ਸਾਰੀ ਦਿਖਾਵਾਂਗੇ। ਤੋਂ ਵਿੰਟਰ ਦੀ ਕਲੈਕਸ਼ਨ ਆ ਚੁੱਕੀ ਆ, ਦੇਖੋ ਵਿੰਟਰ ਨਹੀਂ ਆਇਆ, ਤਾਂ ਵਿੰਟਰ ਦੀ ਕਲੈਕਸ਼ਨ ਪਹਿਲਾਂ ਹੀ ਆ ਗਈ। ਟੌਪ ਕਿੰਨਾ ਖੂਬਸੂਰਤ ਆ, ਮਲਾਈ ਹੈ ਜੀ ਮਲਾਈ। ਤੋਂ ਕਿਹੜੀ ਵੂਲ ਹੈ? ਮਲਾਈ ਹੈ। ਵੂਲ ਕਿਹੜੀ ਹੈ? ਇਹ ਜੀ ਹੇਅਰ ਦੀ ਕੋਟੀ ਹੈ ਜੀ। ਹੇਅਰ ਦੀ ਕੋਟੀ, ਹੇਅਰ ਦੀ, ਜਿਹਨੂੰ ਮਲਾਈ ਕਹਿੰਦੇ ਇੱਕਦਮ। ਅੱਛਾ ਜੀ, ਤੇ ਜਿਸ ਤਰ੍ਹਾਂ ਦੱਸਿਆ ਕੋਟੀ ਭਾਈ ਨੇ, ਕੀ ਰੇਟ ਦੱਸਿਆ ਸੀਗਾ? 150 ਰੁਪਏ ਤੋਂ ਸਟਾਰਟਿੰਗ ਹੈ ਜੀ, ਸਿਰਫ 150 ਰੁਪਏ ਦੀ ਕੋਟੀ ਹੈ ਜੀ। ਕਿਆ ਬਾਤ ਹੈ, ਤਾਂ ਲੈ ਚੱਲਦੇ ਅਗਲੀ ਸ਼ੋਪ ਦੇ ਉੱਤੇ, ਕੀ ਉੱਥੇ ਤੋਹਫ
ਨਵਾਂ ਕੁਝ ਪਿਆ ਜੀ ਦੇਖੋ ਛੋਟੀ ਦੁਕਾਨ ਦੇ ਵਿੱਚ ਦੁਕਾਨ ਛੋਟੀ ਆ ਪਰ ਚੀਜ਼ਾਂ ਬਹੁਤ ਖਰੀਆਂ ਨੇ ਤੋ ਸਿੱਧਾ ਲੈ ਚੱਲਦੇ ਭਾਈਓ ਭਾਈ ਸਤਿ ਸ਼੍ਰੀ ਅਕਾਲ ਜੀ ਭਾਈ ਕੀ ਹਾਲ ਤੁਹਾਡਾ ਭਾਈ ਇੰਨੀ ਕੁ ਦੁਕਾਨ ਦੇ ਵਿੱਚ ਕਿੰਨਾ ਕੁਛ ਰੱਖਿਆ ਤੁਸੀਂ ਕੀ ਬਾਤ ਹੈ ਬਸ अपनी दुकान की लोकेशन दस दो जी मेन चौड़ा बाजार क्लॉक टावर के ऑपोजिट है ठीक है जी चौड़ा बाजार गली के अंदर प्रिंस बैग स्टोर जरूर आना जी तो अलग अलग तरह के बैग है जी लेडीज जेंट्स बच्चों के सारा कुछ पिया जी प्रिंस बैग स्टोर लुधियाना दे चौड़ा बाजार विच भाई किन्ने प्यारे प्यारे पीस है आ देखो जी 200 रुपए विच बहुत बढ़िया देखो 100 रुपए भाई 100 रुपए सिर्फ 100 रुपए क्या बात है 100 रुपए मैं तानू ताही कहना चौड़ा बाजार केंद्रा बाजार बन चुका है जिथे कि बिल्कुल फ्री दे भा रेट मिलदे बिल्कुल फ्री दे भा चीजां मिलदियां ने बैग 100 रुपए तो शुरू है जी तो ले चलदे अगली शॉप ते प्रिंस भाई को लेने अलविदा तो चौड़े बाजार दे विच साडे भाई संडे लगा मेला लग गया जी क्या बात है खुश ने राकेश भाजी तो चौड़े बाजार जरूर रहना कोई शर्टा लग जानी सिर्फ 150 रुपए की शर्ट है जी बाकी हेडफोन वगैरह बड़ा कुछ पिया जी मैं कहना जो ब्रांड बच्चे 800-900 हज़ार का ना सिर्फ इतने 200-250 मिल जूगा तो लै चलते अगले काउंटर से की उत्थे पिया आ मेला लगा जी चौड़ा बाजार ऐतवार का देना तो लुट लो मेला पुराने एयरिंग्स का काउंटर लाया जी देखो चौड़े बाजार के तो क्या हाल है भाई ठीक हो कितने का एयरिंग्स है एक 30 रुपए का एक कोई भी ले लो चौड़े बाजार में जी 30 रुपए का एक एयरिंग जो 60-60, 70-70, 80-80 रुपए का मिलते हैं वो सिर्फ 30 रुपए का एयरिंग है जी जोड़ा मर्जी ले लो चौड़े बाजार झारखंड से आयो तो कैसे लगा लुधियाना शहर हमारा अच्छा लगा अभी तो जस्ट आई चौड़ा बाजार कैसे लगा अच्छा ही लगा अभी जस्ट आई है क्या बात घूमो फिरो आज करो नजारे लो लुधियाना का चौड़ा बाजार झारखंड से आए साडे भाई जिन्होंने भी जराबा लानियां आ तो साडे छोटे भरा को लेके जानी है चौड़े बाजार विच काउंटर लाया बाहरलियां जराबा नोएडा तो आंदियां सिर्फ साडे नाल जुड़ चुके ने जी नकोदर तो आए साडे वाहेगुरु जी का खालसा वाहेगुरु जी की फतेह सारी गुरसिख फैमिली है बड़ी खुशी मिली देख के ना
ਸਾਡੇ ਜਿਹੜੇ ਗੁਰਸਿੱਖ ਭਰਾ ਸਾਡੂ ਭੈਣਾਂ ਮਿਲਦੀਆਂ ਨਾ ਬੜੀ ਖੁਸ਼ੀ ਮਿਲਦੀ ਹੈ ਤੇ ਬਾਬਾ ਜੀ ਕਿੱਦਾਂ ਲੱਗਾ ਲੁਧਿਆਣਾ ਸ਼ਹਿਰ ਸਾਡਾ ਠੀਕ ਲੱਗਾ ਜੀ ਬਹੁਤ ਚੋੜਾ ਬਾਜ਼ਾਰ ਕਿੱਦਾਂ ਲੱਗਾ ਬਹੁਤ ਸੋਹਣਾ ਲੱਗਾ ਬੜੀ ਰੌਣਕਾਂ ਲੱਗੀਆਂ ਨੇ ਰੌਣਕਾਂ ਲੱਗੀ ਤੂੰ ਇੱਥੇ ਕੀ ਸ਼ਾਪਿੰਗ ਕਰਨ ਆਇਆ ਜਾਂ ਘੁੰਮਣ ਫਿਰਨ ਆਇਆ ਹੋ ਜੀ ਸ਼ਾਪਿੰਗ ਕਰਨ ਆਇਆ ਜੀ ਥੋੜੇ ਥੋੜੇ ਕੋਟ ਕਾਰ ਲੈ ਨੇ ਬੱਚਿਆਂ ਦੇ ਬਹੁਤ ਸਸਤਾ ਹੈ ਜੀ ਬਹੁਤ ਸਸਤਾ ਹੈ ਲੁਧਿਆਣਾ ਸ਼ਹਿਰ ਬਹੁਤ ਸਸਤਾ ਹੈ ਬੜਾ ਫਰਕ ਪਿਆ ਜੀ ਚੋੜੇ ਬਾਜ਼ਾਰ ਦੇ ਵਿੱਚ ਬਿਲਕੁਲ ਫ੍ਰੀ ਕਹਿੰਦੇ ਨਾ ਪਿਆਜ਼ ਤੋਂ ਵੀ ਸਸਤਾ ਕੱਪੜਾ ਮਿਲਦਾ ਆ ਜੀ ਜੀ ਹਾਂ ਜੀ 100 ਰੁਪਏ ਦੀ ਜੈਕਟ ਆ 50 ਰੁਪਏ ਦੀ ਪੈਂਟ ਮਿਲ ਜਾਂਦੀ ਹੈ ਜੀ ਬਹੁਤ ਸਸਤਾ ਆ ਤੇ ਬਹੁਤ ਬਹੁਤ ਮਿਹਰਬਾਨੀ ਨਕੋਦਰ ਵਾਲਿਆਂ ਦੀ ਨਾ ਮਹਿਤਪੁਰ ਵਾਲਿਆਂ ਦੀ ਹਾਂਜੀ ਆ 700 ਦੀ ਲਈ ਹੈ ਭਾਜੀ ਇਹ ਚੀਜ਼ ਦੇਖੋ ਨਾ ਦੇਖੋ ਪੂਰੇ ਲੁੱਕ ਗਏ ਕਿ ਤੁਸੀਂ ਨਹੀਂ ਰਜਾਈ ਹੈ ਕਿ ਤਰ੍ਹਾਂ ਦੀ ਤੁਹਾਡੇ ਵਾਸਤੇ ਨਹੀਂ ਨਹੀਂ ਰਜਾਈ ਦਾ ਫਿਰ ਮੈਂ ਕਹਿੰਦਾ ਭਾਵੇਂ ਪਰੌਂਠੇ ਗਰਮ ਕਰਕੇ ਇੱਥੇ ਪਾ ਲਓ ਗਰਮੀ ਰਹਿਣਗੇ ਸ਼ਾਮ ਨੂੰ ਕੱਢ ਕੇ ਖਾ ਲਓ ਐ ਜਾਈ ਗੱਲ ਸਹੀ ਤੋ ਬਹੁਤ ਬਹੁਤ ਮਿਹਰਬਾਨੀ ਦੋ ਜਣਿਆਂ ਦਾ ਲਿਆ ਦੋ ਜਣਿਆਂ ਦਾ ਇਹ ਸਟਾਕ 100 ਰੁਪਏ 100 ਰੁਪਏ 100 ਰੁਪਏ ਕੀ ਬਾਤ ਹੈ 70 ਰੁਪਏ ਟੋਪ 100 ਰੁਪਏ ਟੋਪ ਕੰਪਨੀ ਨੂੰ ਘਾਟਾ ਤਾਂ ਨਹੀਂ ਪੈਂਦਾ ਹਾਂ ਇਹਨੂੰ ਕਾਹਦਾ ਘਾਟਾ ਜੀ ਕੰਪਨੀ ਨੂੰ ਕੋਈ ਘਾਟਾ ਨਹੀਂ ਸਿਰਫ 100 ਰੁਪਏ ਦਾ ਟੋਪ ਹੈ ਜੀ ਲੇਡੀਜ਼ ਟੋਪ ਸਿਰਫ 100 ਰੁਪਏ ਦਾ ਟੋਪ ਸਿਰਫ 100 ਰੁਪਏ ਦਾ ਘਾਟਾ ਤਾਂ ਨਹੀਂ ਪੈਂਦਾ ਕੰਪਨੀ ਨੂੰ ਹਾਂ ਜੀ ਕੰਪਨੀ ਨੂੰ ਕਾਹਦਾ ਘਾਟਾ ਕੰਪਨੀ ਨੂੰ ਘਾਟਾ ਨਹੀਂ ਹੈ 100 ਰੁਪਏ ਕਰਤਾ ਜਿਹੜਾ ਮਰਜ਼ੀ ਆ ਗਿਆ ਤੋ ਚੋੜੇ ਬ੍ਰਾਂਡਡ ਬ੍ਰਾਂਡਡ ਚੀਜ਼ਾਂ ਨੇ ਬ੍ਰਾਂਡਡ ਕੀ ਬਾਤ ਹੈ ਨਾ 100 ਰੁਪਏ ਦਾ ਟੋਪ ਸਿਰਫ ਕੋਟਨ ਟਾਵਲ ਕੀ ਰੇਟ ਹੈ ਸਿਰਫ 150 ਰੁਪਏ ਦਾ ਕੋਟਨ ਟਾਵਲ ਪਿਓਰ ਦੇ ਵਿੱਚ ਸਿਰਫ 150 ਰੁਪਏ ਦਾ ਸਾਡਾ ਕਾਲ ਮਾਰਕੀਟ ਦੇ ਬਿਲਕੁਲ ਬਾਹਰ ਭਰਾ ਵੇਚਦਾ ਪਿਆ ਸਿਰਫ 150 ਰੁਪਏ ਦਾ ਕਿਆ ਬਾਤ ਹੈ ਜੀ ਕਾਜੂ ਬਦਾਮ ਵਾਲੇ ਵੀ ਆ ਗਏ ਚੌੜੇ ਬਾਜ਼ਾਰ ਦੇ ਵਿੱਚ ਉਹਨਾਂ ਨੇ ਪੂਰੀ ਬਿਮਾਰ ਕਰਨ ਦੇ ਖਿਲਾਫ ਲਾ ਰੋਕੀ ਕੀ ਹਾਲ ਹੈ ਬੱਚਿਆਂ ਦੇ ਸੋਹਣੇ ਸੋਹਣੇ ਕੱਪੜੇ ਖੂਬਸੂਰਤ ਮੇਰੇ ਵਰਗਾ ਭਾਵੇਂ ਬੱਚਾ ਕਾਲਾ ਹੋਵੇ ਪਰ ਸੋਹਣਾ ਬਣ ਜੂਗਾ ਤਾਂ ਕੀ ਰੇਟ ਲਾਤਾ ਜੀ 150 ਪੂਰਾ ਸੂਟ 150 ਰੁਪਏ ਦਾ ਆਹ ਬਾਤ ਹੈ ਜੀ ਤੁਹਾਨੂੰ ਤਾਂ ਹੀ ਕਿਹਾ ਸੀ ਚੋੜੇ ਬਾਜ਼ਾਰ ਦੀ ਵੀਡੀਓ ਤਾਂ ਹੀ ਪਾਉਂਦੇ ਬਿਲਕੁਲ ਸਸਤਾ ਕੱਪੜਾ ਮਿਲਦਾ ਸਿਰਫ 150 ਰੁਪਏ ਦਾ ਸੂਟ ਹੈ ਜੀ ਜਰਾਬਾ ਟੋਪੀ ਨਾਲ ਜਰਾਬਾ ਟੋਪੀ ਵੀ ਨਾਲ ਆ ਹਾਂਜੀ ਜਰਾਬਾ ਟੋਪੀ ਆ ਦੇਖੋ ਜੀ ਸਭ ਵੀ ਨਾਲ ਆ ਜਰਾਬਾਂ ਵੀ ਟੋਪੀਆਂ ਵੀ ਪਜਾਮੀ ਵੀ ਕੀ ਬਾਤ ਹੈ ਸਿਰਫ 150 ਰੁਪਏ ਦਾ ਜੀ ਚੋੜੇ ਬਾਜ਼ਾਰ ਤੋਂ ਸਸਤਾ ਕੋਈ ਨਹੀਂ ਦੇ ਸਕਦਾ ਇਹ ਗੱਲ ਤਾਂ ਮੰਨਣ ਵਾਲੀ ਆ ਸਹੀ ਗੱਲ ਹੈ ਜੀ ਗਊਸ਼ਾਲਾ ਮਾਰਕੀਟ ਤੋਂ ਲਾਟ ਚ ਮਿਲ ਜਾਂਦਾ ਜਿੱਥੋਂ ਵੀ ਉਹ ਕੱਪੜੇ ਤੋਂ ਮੈਨੂਫੈਕਚਰਿੰਗ ਕਰਕੇ ਸਸਤਾ ਪੈ ਜਾਂਦਾ ਇਹਦੀ ਫਿਰ ਚੈਕਿੰਗ ਪੈਗੀ ਚੰਗੀ ਤਰ੍ਹਾਂ ਕਰਕੇ ਸਾਫ਼ ਸੁਥਰਾ ਕਰਕੇ ਫੇਰ ਸੀਲ ਕਰ ਦਿਓ ਇੰਨੀ ਗੱਲ ਤਾਂ ਮੰਨਦੇ ਹੋ ਚੋੜਾ ਬਾਜ਼ਾਰ ਬਿਲਕੁਲ ਫ੍ਰੀ ਦਾ ਕੱਪੜਾ ਮਿਲਦਾ ਬਿਲਕੁਲ ਬਿਲਕੁਲ ਇਹ ਸਾਰੇ ਮੰਨਦੇ ਆ ਬੜੀ ਦੂਰੋਂ ਦੂਰ ਆਉਂਦੇ ਜਗਰਾਓਂ ਮੁੱਲਾਪੁਰ ਆ ਦੇਖੋ ਜੀ 250 ਰੁਪਏ ਕਿਲੋ ਕੱਪੜਾ ਆਉਂਦਾ ਇਹਦੇ ਤੇ ਮੈਨੂਫੈਕਚਰਿੰਗ ਦੇ ਵੀ ਪੈਸੇ ਨਹੀਂ ਲੈਂਦੇ ਆ ਨਵਾਂ ਕੱਪੜਾ ਸਾਨੂੰ ਲਾਟ ਚ ਮਿਲਿਆ ਸੀ 150 ਚ ਪਜਾਮਾ ਬਣਾਤਾ ਤੇ ਵਧੀਆ ਗੱਲ ਹੈ ਜੀ ਚੋੜੇ ਬਾਜ਼ਾਰ ਵਿੱਚ ਬਣੇ ਰਹੋ ਕੀ ਨਾਂ ਕੀ ਤੁਹਾਡਾ ਭਾਜੀ ਮੋਨੂ ਸ਼ਰਮਾ ਜੀ ਆ ਪਾਟਰਾ ਦੇ ਬਾਹਰ ਗਰਮ ਪਜਾਮੇ ਲਾਉਂਦੇ ਸਿਰਫ 150 ਰੁਪਏ ਦਾ ਪਜਾਮਾ ਕੀ ਬਾਤ ਹੈ 100 ਰੁਪਏ 100 ਰੁਪਏ 100 ਰੁਪਏ ਸਾਡੇ ਕੋਲ ਕਿੰਨੇ ਦੂਰੋਂ ਦੂਰੋਂ ਬੰਦੇ ਆਉਂਦੇ ਨੇ ਤੋ ਲਓ ਜੀ ਇੱਕ ਹੋਰ ਸ਼ੋਪ ਸਾਨੂੰ ਮਿਲ ਗਈ ਆ ਜਿੱਥੇ ਕਿ ਬਿਲਕੁਲ ਫ੍ਰੀ ਦਾ ਕੱਪੜਾ ਮਿਲਦਾ ਪਿਆ ਚੋੜਾ ਬਾਜ਼ਾਰ ਦਿਖਾਉਂਦੇ ਪਿਆ ਤੁਹਾਨੂੰ ਸਾਰਾ ਮੈਂ ਕਹਿੰਦਾ ਕੋਈ ਐਸੀ ਥਾਂ ਨਹੀਂ ਹੈਗੀ ਜਿੱਥੋਂ ਚੋੜਾ ਬਾਜ਼ਾਰ ਕੱਪੜਾ ਲੋਕ ਨਾ ਲੈਣਾ ਆਉਂਦੇ ਹੁਣ ਬਿਲਕੁਲ ਫ੍ਰੀ ਦਾ ਪਾ ਕੱਪੜਾ ਆਹ ਦੇਖੋ ਸਾਡੇ ਭਰਾ ਕੋਟੀਆਂ ਦੇਖੋ ਸਰਦੀ ਆਈ ਨਹੀਂ ਹਲੇ ਵਰਾਇਟੀ ਉਦੋਂ ਪਹਿਲਾਂ ਆ ਚੁੱਕੀ ਆ ਐਨ ਆਰ ਆਈ ਗਾਰਮੈਂਟਸ ਲੁਧਿਆਣਾ ਦੇ ਵਿੱਚ ਚੋੜੇ ਬਾਜ਼ਾਰ ਦੇ ਵਿੱਚ ਆ ਕੇ ਇੱਦਾਂ ਦੀਆਂ ਖੂਬਸੂਰਤ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਐਨ ਆਰ ਆਈ ਗਾਰਮੈਂਟਸ ਕਿਆ ਬਾਤ ਹੈ ਜੀ ਤਾਂ ਸਾਡੇ ਨਾਲ ਭਾਅ ਜੀ ਨੇ ਭਾਈ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਕੀ ਲਾ ਕੋਟੀ ਕੀ ਰੇਟ ਲਾਤੀ ਭਾਅ ਜੀ 300 ਸਿਰਫ 300 ਰੁਪਏ ਦੀ ਕੋਟੀ ਲਾਈ ਜਾਂਦੇ ਹੋ ਯਾਰ ਇੰਨਾ ਸਸਤਾ ਭਾਅ ਜੀ 100 ਰੁਪਏ ਜੀ ਘਾਟਾ ਤਾਂ ਨਹੀਂ ਪੈਂਦਾ ਕੰਪਨੀ ਨੂੰ ਨਹੀਂ ਨਹੀਂ ਭਾਅ ਜੀ ਟਾਗ ਨੂੰ ਚੀਪ ਹੋ ਜਾਂਦੀ ਹੈ ਆਹ ਨੂੰ ਖੁਸ਼ ਰੱਖੀਦਾ ਵਾ ਕੀ ਬਾਤ ਹੈ ਦੇਖੋ ਜੀ ਖੁਸ਼ ਹੈਗਾ ਅਸੀਂ ਖੁਸ਼ ਹੈਗੇ ਭਾਅ ਜੀ ਕੀ ਬਾਤ ਹੈ ਕੀ ਬਾਤ ਹੈ ਆਹ ਦੇਖੋ ਜੀ ਬੜੀ ਦੂਰੋਂ ਦੂਰੋਂ ਕਸਟਮਰ ਆਉਂਦੇ ਆ ਸਾਡੇ ਭਰਾ ਆ ਲੋ ਪੂਰਾ ਮੇਲਾ ਲੱਗਾ ਖਾਸ ਐਤਵਾਰ ਕਰਕੇ ਐਤਵਾਰ ਦੇ ਦਿਨ ਤਾਂ ਇੱਥੇ ਪੂਰਾ ਰਸ਼ ਹੁੰਦਾ ਜੀ ਲੁਧਿਆਣਾ ਦਾ ਇੱਕ ਫੇਮਸ ਬਾਜ਼ਾਰ ਬਣ ਗਿਆ ਚੋੜਾ ਬਾਜ਼ਾਰ
ਜਲੰਧਰ ਫਗਵਾੜਾ 800 ਵਾਲੀ 500 ਵਾਲੀਆਂ ਕੋਟੀਆਂ ਜਿੰਨੀਆਂ ਵੀ ਹੈਗੀਆਂ ਸਾਰੀਆਂ 300 ਰੁਪਏ ਚ ਲਾਈਆਂ ਸੀ। ਕੀ ਬਾਤ, ਇੱਕ ਵਾਰੀ ਕੋਈ ਨਹੀਂ ਦੇਗਾ 300 ਰੁਪਏ ਦੇ। ਇੱਕ ਵਾਰੀ ਨਾ ਦੁਕਾਨ ਦਾ ਨਾਮ ਦੱਸ ਦਿਓ ਤੁਸੀਂ। ਐਨਆਰ ਗਾਰਮੈਂਟ ਚੋੜਾ ਬਾਜ਼ਾਰ ਲੁਧਿਆਣਾ ਚਰਚ ਮਾਰਕੀਟ। ਕੀ ਬਾਤ ਹੈ ਜੀ, ਬਹੁਤ ਬਹੁਤ ਥੈਂਕਸ ਕਰਦੇ ਆ ਐਨਆਰ ਗਾਰਮੈਂਟਸ ਵਾਲਿਆਂ ਦਾ ਜਿਹੜਾ ਕਿ ਇਦਾਂ ਪੂਰੀ ਐਨ ਸੇਲ ਲਾਈ ਆ। ਤੋ ਚੋੜੇ ਬਾਜ਼ਾਰ ਵਿੱਚ ਬਣੇ ਰਹੋ ਜੀ, ਐਨਆਰ ਗਾਰਮੈਂਟਸ ਜ਼ਰੂਰ ਗੇੜਾ ਮਾਰਿਓ, ਜ਼ਰੂਰ ਗੇੜਾ ਮਾਰਿਓ, ਜ਼ਰੂਰ ਆਓ ਇੱਕ ਵਾਰੀ ਆ ਕੇ ਦਰਸ਼ਨ ਦਿਓ। ਪੈਂਟ ਕੋਟ ਦੀ ਵੈਰਾਈਟੀ ਸਾਡੇ ਕੋਲ ਪੂਰੀ ਹੈਗੀ ਹੈ। ਤੋ ਕੋਟ ਪੈਂਟ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਜੀ? ਕੋਟ ਪੈਂਟ ਸਾਡੇ ਕੋਲ ਭਾਜੀ 3 ਪੀਸ ਦਵਾਂਗੇ 2000 ਰੁਪਏ ਦਾ। ਸਿਰਫ 2000 ਰੁਪਏ ਦਾ? ਸਿਰਫ 2000 ਰੁਪਏ ਦਾ 3 ਪੀਸ। ਤੋ ਜਲਦੀ ਆਓ ਜੀ, ਆ ਦੇਖੋ ਕੁਝ ਸੈਂਪਲ ਦਿਖਾ ਦਨੇ ਤੁਹਾਨੂੰ। ਕੀ ਬਾਤ ਹੈ ਜੀ, ਜਿਹੜੇ ਕਿ 8 8 10 10 ਹਜ਼ਾਰ 12 15 15 ਹਜ਼ਾਰ ਦੇ ਰਹੇ ਉਹ ਸਿਰਫ ਤੁਹਾਨੂੰ 2000 2500 ਤੋਂ। ਕੁਮਾਰ ਮੰਡੀ ਦੇ ਵਿੱਚ ਤੁਹਾਨੂੰ ਮਿਲਣਗੇ 12 12 ਹਜ਼ਾਰ ਦੇ, ਸਾਡੇ ਕੋਲ ਮਿਲੂਗੀ ਸ਼ੇਰਵਾਨੀ ਵਿਦ ਸਾਰਾ ਕੁਝ ਸਫਤਰੀ ਲਾ ਕੇ 6000 ਰੁਪਏ ਦੇ ਵਿੱਚ। 6000 ਰੁਪਏ ਆ ਦੇਖੋ ਜੀ, ਵਰਾਇਟੀ ਬੜੀ ਖੂਬਸੂਰਤ ਆ। ਤੋ ਲੈ ਚੱਲਦੇ ਅਗਲੀ ਸ਼ਾਪ ਦੇ ਉੱਤੇ, ਚੋੜਾ ਬਾਜ਼ਾਰ ਪੂਰਾ ਕਵਰ ਕਰਾਂਗੇ। ਬਣੇ ਰਹੋ YouTube ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹੈ ਨਾ। ਬਹੁਤ ਅੱਛਾ ਚੈਨਲ ਆ ਜੀ, ਤੁਹਾਡੀ ਸੇਵਾ ਵਿੱਚ ਰੋਜ਼ ਅਸੀਂ ਆਉਂਦੇ ਹਾਂ, ਇੱਕ ਵੀਡੀਓ ਪਾਉਂਦੇ ਖਾਸ ਚੋੜੇ ਬਾਜ਼ਾਰ।